जलंधर तो बेहद मंदभागी खबर सामने आई है। मां के सामने ही उसके पुत नूं कुट कुट के मौत दे घाट उतार दिता गया है। जी हाँ, ताजी घटना जलंधर के पिंड बिलगा दे विच वापरी है, जिथे कि पुरानी रंजिश दसी जा रही है। पुरानी रंजिश नूं ध्यान दे विच रख के ये वारदात नूं अंजाम दिता गया है। कुछ व्यक्तियों के वलों बंदे दे नाल कुटमार की गई है, जिसका नाम है जसदीप जग्गी। जग्गी नूं घर दे विच आण के ही उस दे नाल कुटमार की गई। उसकी माँ दीआं अक्खां दे सामने ही उसनूं कुट कुट के मौत दे घाट उतार दिता गया। जिहड़ी बास्केटबॉल वाली हुंदी है स्टिक, उस दे नाल इसनूं कुटिया गया, मारिया गया, सिर दे विच जिहड़े वार किए गए ने, बार बार वार किए गए ने। तां तस्वीरां देख सकते हो तुसीं, जलंधर दे बिलगां दीआं तस्वीरां ने। जग्गी दा कतल कर दिता गया, पुरानी रंजिश सीगी, क्योंकि जिहड़े व्यक्ति आण के जिन्हां ने हमला किया, दस्सिया जा रहा कि उन्हां दे नाल पहलां भी तू तू मैमें होई है, किसी कारण उन्हां दे नाल पहलां भी झगड़ा होया सी किसी गल नूं लैके, और उन्होंने उही पुरानी रंजिश रखी। और जग्गी दे घर वालियां नूं कहिंदे रहे कि हुण इस नूं बचा के रखियो, असीं इस दा बदला जरूर लैणा, तां उही गल कीती गई है। जग्गी दे नाल बदला जिहड़ा उह जरूर लिया, बेसबॉल जिहड़ा उह सिर दे विच मारिया गया। बेसबॉल सिर दे विच मारन दे नाल गहरी सट जिहड़ी उस दे सिर दे विच लगदी है, और इसे कारण ही जदों उस नूं हस्पताल ले जाया जांदा है तां उस दे वल्लों दम जिहड़ा उह तोड़ दित्ता जांदा है, क्योंकि गहरी सट हुंदी है बेसबॉल जदों सिर दे विच लगदे ने तां काफ़ी गहरी सट जिहड़ी है सिर दे विच लग जांदी है। और सिर दी सट ऐसी हुंदी है कि जदों एक वारी गुज्जी लग जांदी है फिर उस तों बाद दे विच बंदे दा बचना जिहड़ा उह नामुमकिन हो जांदा है। तां लगातार जग्गी नूं कुट्टिया गया, बेसबॉलां दे नाल लगातार सिर दे विच वार कीते गए ने। पुरानी रंजिश दा इह मामला दस्सिया जा रहा सी, पंज लोकां दे उपर पुलिस दे वल्लों मामला जिहड़ा दर्ज कर दिता गया, अणपछाते सीगे, पर उहदे विच दस्सिया जा रहा है कि परिवारक मैंबरां ने जिन्हां दे नाम ही दाखिल करवाए ने, गुरप्रीत, साजन, जसकरन अते साहिल ने, मां दे वल्लों इह खुलासा कीता गया कि मेरे पुत दे डंडे मारे जाण, कि बेसबॉल दे नाल हमला किया गया। तो यह उही है जिन्हां ने पुरानी रंजिश जग्गी दे नाल रखी सी, तो उहदा ही बदला जिहड़ा लिया गया। तो यह जलंधर तो बेहद मंदभागी खबर सामने आई है, और मां ने कहा कि मैं छडाउण की कोशिश भी की, पर मेरियां अखां दे सामने ही मेरे पुत दा कतल कर दिता गया, बेरहमी दे नाल मेरे पुत की कुटमार की गई। कसूर सिर्फ इन्ना है कि पहला तू तू मैं में हुई सीगी, वह मसला सुलझ गया, पर उन्होंने रड़क रखी अपने अंदर ही, रड़क रखी, रंजिश रखी, तो उसका ही बदला मेरे पुत दे कोलों हुण कढ़िया गया। मेरियां अखां दे सामने सिर दे विच बेसबॉल मार के उसका कतल कर दिता गया। तो परिवार दे विच हुण मातम छाया होया, घर दीआं तस्वीरां तुहाडे नाल सांझीआं कर रहे हैं। जलंधर दा इह बिलगा पिंड है जिथों की यह वारदात सामने आई है। परिवार दे विच हुण गमी का माहौल है, घर च मातम छाया होया है, मां दा रो रो के बुरा हाल है, जिसका पुत इस दुनिया दे विच नहीं रहा, जिसका बेरहमी दे नाल कतल कर दिता गया। परिवारक मैंबरां दा इस बाबत की कुछ कहना है वह भी तुहानू सुणाउने आ कि यह कतल की असल वजह किहड़ी रही है, कौन है जिन्हां ने बेरहमी दे नाल जग्गी का कतल किया गया, तो उन्हां दी गलबात भी सुणाउने। ਵੀਰ ਜੀ, ਉਹ ਮੇਰੇ ਕੋਲ ਦੋ ਜਾਣੇ ਆਏ ਨੇ, ਮੈਂ ਰਸੋਈ 'ਚ ਰੋਟੀ ਬਣਾਉਂਦੀ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਆਪਣੇ ਮੁੰਡੇ ਨੂੰ ਸਮਝਾਓ। ਮੈਂ ਆਖਿਆ ਪੁੱਤ ਜੀ ਤੁਹਾਡੀ ਗੱਲ ਬਾਹਰ ਜੋ ਵੀ ਆ, ਜਾਂ ਉਹਦੇ ਨਾਲ ਆ ਜਾਂ ਕਿਸੇ ਹੋਰ ਨਾਲ ਆ, ਤੁਸੀਂ ਬਾਹਰ ਸਮਝੋ, ਵੀ ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ ਪਤਾ ਵੀ ਕੀ ਤੁਹਾਡੀ ਚੱਲਦੀ ਕੀ ਨਹੀਂ। ਉਹ ਕਹਿੰਦੇ ਮਾਤਾ ਜੀ ਫਿਰ ਚੰਗਾ ਅਸੀਂ ਆਪੇ ਸਮਝਾਵਾਂਗੇ ਉਹਨੂੰ, ਅਤੇ ਆਪੇ ਉਹਦਾ ਅਸੀਂ ਸੌਦਾ ਲਾਵਾਂਗੇ। ਇੰਨਾ ਕਹਿ ਕੇ ਫਿਰ ਉਹ ਬਾਹਰ ਤਾਂ ਹੀ ਚਲੇ ਗਏ। ਅਸੀਂ ਆਪਣੇ ਪੁੱਤ ਦਾ ਫੈਸ ਮੰਗਦੇ ਆ ਵੀ ਉਹਦਾ ਸਾਫ ਚਾਹੀਦਾ ਸਾਨੂੰ ਪੂਰਾ। ਮੇਰਾ ਨਾਮ ਜਗਜੀਤ ਸਿੰਘ ਹੈ ਜੀ। ਮੈਂ ਤਾਂ ਜੱਗੀ ਜਗਦੀਪ ਸਿੰਘ ਅਸੀਂ ਸਿਵਿਆਂ 'ਚ ਬੈਠੇ ਸੀਗੇ, ਉੱਥੇ ਮੁੰਡੇ ਸਾਨੂੰ ਲੱਭਦੇ ਸੀਗੇ ਵੀ 10-12 ਜਾਣੇ ਸੀਗੇ, ਉਹ ਉੱਥੇ ਇਕੱਠੇ ਹੋ ਕੇ ਸਾਡੇ ਉੱਥੇ ਆ ਗਏ, ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਆਉਂਦੇ ਨੇ ਕਾਰਨ ਕੀ, ਹਮਲੇ ਦਾ ਕੀ ਕਾਰਨ ਹੈ? ਕਾਰਨ ਇੱਕ ਮੁੰਡਾ ਸੀਗਾ, ਉਹਨਾਂ ਦੇ ਮੋਟਰਸਾਈਕਲ ਲਿਆ ਸੀਗਾ, ਉਹਨਾਂ ਨੇ ਗਹਿਣੇ ਰਖਾਇਆ ਸੀ ਜਗਦੀਪ ਨੇ, ਉਹਦੇ ਮਗਰ ਉਹ ਮੋਟਰਸਾਈਕਲ ਇੱਥੇ ਧਮਕੀ ਦੇ ਕੇ ਗਏ ਮਾਤਾ ਨੂੰ, ਤੇ ਉਹਨੇ ਜਗਦੀਪ ਨੇ ਉਹਦੇ ਚ ਪੀੜਾਂ ਮਾਰਤੀਆਂ ਵੀ ਤੇਰਾ ਨਾ ਮੋਟਰਸਾਈਕਲ ਆ ਨਾ ਤੇਰਾ ਵਿੱਚ ਰੌਲਾ ਆ, ਤੂੰ ਕਾਹਦੇ ਵਿੱਚ ਮੇਰੇ ਘਰੇ ਜਾ ਕੇ ਧਮਕੀਆਂ ਦਿੰਦਾ।
ਉਹਨੇ ਚਪੇੜਾਂ ਮਾਰਤੀਆਂ ਮੁੰਡੇ ਤੇ ਤੇ ਉਹ ਚਲ ਗਿਆ ਮੁੰਡਿਆਂ ਨੂੰ ਲੈ ਕੇ ਆ ਗਿਆ ਰਾਤ ਨੂੰ 8:15 ਸਾਡੇ ਉੱਥੇ ਹਮਲਾ ਕੀਤਾ ਸਾਡੇ ਤੇ ਕਿੰਨੇ 10-12 ਜਾਣੇ ਸੀ ਤੇ ਜਿੱਦਾਂ ਵਿੱਚ ਪੁਲਿਸ ਵਾਲਿਆਂ ਨੇ 5 ਜਾਣਿਆਂ ਦੇ ਨਾਂ ਲਿਖੇ ਆ ਉਹਨਾਂ ਨੇ ਇਹ ਗੱਲ ਕਹਿੰਦੇ 5 ਜਾਣਿਆਂ ਨੇ ਸਾਡੇ ਹਮਲਾ ਕੀਤਾ ਬਾਕੀ ਖੜੇ ਸੀ ਬਾਕੀ ਸਾਨੂੰ ਪਤਾ ਮਾਰਿਆ ਜੀ ਬੇਸਬਾਲ ਸਿਰ ਚ ਮਾਰਿਆ ਉਹਦੇ ਹੋਰ ਉਹਨਾਂ ਕੋਲ ਹਥਿਆਰ ਬਾਕੀ ਸਾਰੇ ਸੀਗੇ ਜਿੱਦਾਂ ਖੰਡਾ ਸੀਗਾ ਕੁਹਾੜੀ ਸੀ ਦਾਤ ਸੀ ਬਗੂੜੀ ਸੀ ਇਹਨਾਂ ਕੋਲ ਸਾਰੇ ਸੀਗੇ ਜਿੱਦਾਂ ਕੜਾਸਾ ਵੀ ਸੀਗਾ ਤੇ ਧਾਰ ਹਥਿਆਰ ਸੀਗੇ ਸਾਰੇ ਉਹ 10-12 ਜਾਣੇ ਸੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਿਰ ਚ ਜਦੋਂ ਉਹਦੇ ਮਾਰਿਆ ਅਖੀਰਲਾ ਉਹਨਾਂ ਨੇ ਜ਼ੋਰਦਾਰ ਨਹੀਂ ਮਾਰਤਾ ਤੇ ਉਹਦੇ ਥੇ ਟਿਕਾਣੇ ਲੱਗ ਗਏ ਜਗਦੀਪ ਦੇ ਮੇਰੇ ਵੀ ਜਿੱਦਾਂ ਮਾਰੀਆਂ ਉਹਨਾਂ ਨੇ ਤੁਸੀਂ ਮੌਕੇ ਤੇ ਨਾਲ ਸੀ ਮੌਕੇ ਦੇ ਨਾਲ ਸੀਗਾ ਮੈਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਉਹ ਵੀ ਹੋਸਪਿਟਲ ਪਹੁੰਚੇ ਉਹਦਾ ਜੇ ਇੱਥੇ ਘਰੇ ਜਿਹੜੇ ਦੋ ਮੁੰਡੇ ਆਏ ਸੀਗੇ ਧਮਕੀ ਦੇ ਕੇ ਗਏ ਸੀ ਉਹਨਾਂ ਦਾ ਨਾਂ ਹੈਗਾ ਕਈ ਆ ਇੱਕ ਦਾ ਮੁੰਡਾ ਨਾ ਸਾਜਨ ਤੇ ਇੱਕ ਦਾ ਨਾ ਗੁਰਪ੍ਰੀਤ ਗੋਪੀ ਆ ਜੀ ਉਹ ਪਹਿਲਾਂ ਦੋਨੇ ਇੱਥੇ ਆਏ ਸੀਗੇ ਉਹੀ ਮੁੰਡੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਉੱਥੇ ਸ਼ਮਸ਼ਾਨ ਘਾਟ 'ਚ ਵੀ ਉਹਨਾਂ ਨੇ ਹਮਲਾ ਕੀਤਾ ਸਾਡੇ ਉੱਤੇ ਹਾਂਜੀ 3 ਜਾਣੇ ਸੀਗੇ ਉਹ ਇੱਕ ਦਾ ਨਾ ਕਈ ਸੀਗਾ ਜਿਹੜੇ ਮੁੰਡੇ ਨੇ ਮਾਰੀ ਆ ਉਹਦੇ ਸਿਰ 'ਚ ਉਹਦਾ ਨਾਂ ਚਾਂਦੀ ਆ ਜੀ ਇੱਥੇ ਬਿਲਗੇ ਦਾ ਹੀ ਆ ਜਿਹੜਾ ਇਹ ਮੁਕੱਦਮਾ ਇਹ ਬਾਰ ਬਿਆਨ ਮਹਿੰਦਰ ਕੌਰ ਪਤਨੀ ਚਰਨ ਸਿੰਘ ਵਾਸੀ ਬਿਲਗਾ ਵੱਲੋਂ ਦਰਜ ਰਜਿਸਟਰ ਕਰਵਾਇਆ ਕਿ ਉਸਦੇ ਲੜਕੇ ਨੂੰ ਚੰਦਨ ਕੁਮਾਰ ਚੰਦੀ ਗੁਰਪ੍ਰੀਤ ਗੋਪੀ ਸਾਜਨ ਕੁਮਾਰ ਕਹੀ ਸਾਹਿਲ ਕੁਮਾਰ ਸ਼ੈਲੀ ਅਤੇ ਜਸਕਰਨ ਸਿੰਘ ਬੋਬੀ ਨੇ ਕੁੱਟਮਾਰ ਕਰਕੇ ਉਹਨੂੰ ਮੌਤ ਦੇ ਘਰ ਉਤਾਰ ਦਿੱਤਾ ਹੈ ਇਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਵਿੱਚ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਸਾਹਿਲ ਕੁਮਾਰ ਔਰ ਸ਼ੈਲੀ ਪੁੱਤਰ ਪਰਸ਼ੋਤਮ ਲਾਲ ਵਾਸੀ ਪੱਤੀ ਬੱਗਾ ਨੂੰ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹਦੇ ਸੰਬੰਧੀ ਵੱਖ ਵੱਖ ਟੀਮਾਂ ਬਣਾ ਕੇ ਮੁੱਖ ਅਫਸਰ ਥਾਣਾ ਖੁਦ ਇਲਾਕੇ ਦੇ ਬਾਹਰ ਇਲਾਕੇ ਵਿੱਚ ਗਿਆ ਹੋਇਆ ਸਰ ਮਰਡਰ ਦਾ ਕਾਰਨ ਕੀ ਹੈ ਕਿਹੜੀ ਗੱਲੋਂ ਇਹਨਾਂ ਦੀ ਰੰਜਿਸ਼ ਲੜਾਈ ਹੋਈ ਕੁਛ ਦਿਨ ਪਹਿਲਾਂ ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਨੇ ਉਹਦੇ ਸੱਟਾਂ ਮਾਰ ਕੇ ਦਾ ਕਤਲ ਕੀਤਾ ਪਰਿਵਾਰ ਨੇ ਇੱਕ ਐਲੀਗੇਸ਼ਨ ਲਾਇਆ ਵੀ ਉਹ ਮੁੰਡੇ ਜਿਹੜੇ ਕੁੱਟਮਾਰ ਜਿਨ੍ਹਾਂ ਨੇ ਮਾਰਿਆ ਉਹ ਸਾਡੇ ਘਰ ਧਮਕੀ ਦੇ ਪਏ ਸੀ ਹਾਂ ਉਹ ਕੁਛ ਦਿਨ ਪਹਿਲਾਂ ਉਹਦੇ ਘਰ ਉਲਾਮਾ ਦੇ ਕੇ ਗਏ ਸੀ ਵੀ ਤੇਰੇ ਮੁੰਡੇ ਨੂੰ ਸਾਡੇ ਨਾਲ ਕੁੱਟਮਾਰ ਕੀਤੀ ਆ ਇਹਨੂੰ ਸਮਝਾ ਲਓ ਠੀਕ ਹੈ ਕੀ ਕਰ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਤਾਂ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕਰ ਲੈਣੇ